ये रास्ता जिहड़ा खोलिया गया क्यों खोलिया गया किने खलवाया आ दिवाली तक जां गुरपर्व तक यह जिहड़ा मसला निबड़ जाना है। सरकार मन चुकी है, सरकार कानून रद्द करन नूं तैयार है। टिकरी वाले पैसे पासे किसान साढ़े बैठे ने, जथेबंदियां बैठिया ने, उन्हां नूं भी स्पष्ट करना चाहिए। गलबात आपां करनी है जिहड़ी रात दा इक रौला पै रहा, तुसीं सारिआं ने सुणिआ होणा कि टिकरी बार्डर दे उत्ते रस्ता खोल दिता गया। पहले ये कहा गया कि रस्ता खोल दिता गया, फिर रात कहा गया कि नहीं, किसानों ने जिहड़े अगे हो के लम्मे पै के अगे जेसीबियां दे अगे रोक लिया गई। फिर दिने अज एक माहौल बनिया कि रस्ता फिर खोल दिता गया। सो एक तां मैं सारे लोगों को अपील करदा कि आपां अफवाहां दे विच बहुत छेती विश्वास कर लैंदे आ, गल्लां च आ जांदे आ। पहलां पूरी देख लिया करो गल्लबात की है। ये रस्ता जिहड़ा खोलिया गया क्यों खोलिया गया किने खलवाया, मैं समझदा कि जिहड़े उत्थे टिकरी वाले पैसे पासे किसान साढ़े बैठे ने, जथेबंदियां बैठिया ने, उन्हां नूं भी स्पष्ट करना चाहिए। क्योंकि अज मेरी कोई किसान आगुआं दे नाल गलबात हुई आ भी तुसीं जिहड़ा ये राह खोलण वाला फैसला किया है इहदे पिछे की कारण है, क्यों किया गया, की ये सांझे मोर्चे का फैसला है। तो उन्होंने कहा कि नहीं, ये सांझे जिहड़ा मोर्चा किसान मोर्चा बनिया होया संयुक्त किसान मोर्चा उहदा कोई फैसला नहीं है। ये जिहड़े बंदे टिकरी वाले पासे बैठे आ, टिकरी वाले पासे कोई जथेबंदियां बैठिया ने, उन्हां दे आगूआं ने, उन्हां दी कमेटी बनी हुई है, उन्होंने अपने तौर पर फैसला लिया। चलो ये गल वह स्पष्ट करनगे कि उन्होंने फैसला क्यों लिया, जदों कि यह फैसला संयुक्त मोर्चे का नहीं है, सारे आगुआं का यह फैसला नहीं है। दूजी गल, लगातार एक माहौल बन रहा, लगातार माहौल की बन रहा कि आ दिवाली तक जां गुरपर्व तक यह जिहड़ा मसला निबड़ जाना है। सरकार मन चुकी है, सरकार कानून रद्द करन नूं तैयार है, सरकार तरह तरह दीआं जिहड़ीआं अफवाहां दा बाजार गर्म है। तां सोचण वाली लोड़ है, सोचण वाली गल इह बणदी है साडे कि इह इह जिहड़ीआं गल्लां ने इह कौण फैला रिहा। मेरी कई किसान आगूआं नाल वी गल होई, मैं कहा जी तुहाडे कोले कोई सरकार ने पहुँच कीती है, कोई सुनेहा आया, कोई कानून रद्द करन दी गल चली आ। ਤਾਂ ਜਦੋਂ ਮੇਰੀ ਕਿਸਾਨ ਆਗੂਆਂ ਨਾਲ ਗੱਲ ਹੋਈ ਕਿ ਤੁਹਾਡੇ ਕੋਲ ਕੋਈ ਸੁਨੇਹਾ, ਸਰਕਾਰ ਦਾ ਸੁਨੇਹਾ ਕੋਈ ਆਇਆ ਹੋਵੇ ਇਸ ਤਰ੍ਹਾਂ ਦਾ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ, ਅਸੀਂ ਕਾਨੂੰਨ ਰੱਦ ਕਰਨ ਲਈ ਤਿਆਰ ਹਾਂ, ਤਾਂ ਉਹ ਕਹਿੰਦੇ ਵੀ ਨਹੀਂ ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਸੁਨੇਹਾ ਨਹੀਂ ਆ। ਫਿਰ ਇਹ ਖਬਰਾਂ ਕੌਣ ਫੈਲਾ ਰਿਹਾ, ਕੀ ਏਜੰਸੀਆਂ ਫੈਲਾ ਰਹੀਆਂ ਨੇ, ਕੀ ਉਹਨਾਂ ਦਾ ਮੀਡੀਆ ਇਹ ਖਬਰਾਂ ਫੈਲਾ ਰਿਹਾ, ਕੀ ਜਾਣਬੁੱਝ ਕੇ ਸਰਕਾਰ ਆ ਜਿਹੜੀ ਉਹ ਇੱਕ ਪ੍ਰਾਪੇਗੰਡਾ ਚਲਾ ਰਹੀ ਹੈ कि लोगों की की आवाज़ है, लोग की चाहते हैं। देखो सरकारां दे ढंग हुंदे ने, तरीके हुंदे ने, चालां हुंदियां ने, किस तरह की अफवाह जिहड़ी चला दिओ, इस तरह की गल एक चला दिओ लोगों के विच, ते आपां देखदे आं वी लोग उहदा की थल्लों हंगारा दिंदे आ, की कहिंदे आ लोग। तां सो इह तों इलावा सानू हुण समझण दी लोड़ आ, साढ़े दो किसान आगू बूटा सिंह बुरजगल भारतीय किसान यूनियन डकौंदा दे ते मनजीत सिंह राय, इन्हां ने स्टेज दे उत्तों भी बोलिया कि भाई दिवाली तो पहलां पहलां तुसीं ढोल वजाउंदे जाओगे, जित के जाओगे, दिवाली आपां घरे मनावांगे। तां मैं इन्हां आगूआं नूं भी कहना चाहुंदा वी जे तुहाडे कोल कोई गल आई आ सरकार दी तां तुहानूं
ਘੱਟੋ ਘੱਟ ਸੰਯੁਕਤ ਮੋਰਚੇ ਦੇ ਬੱਚੇ ਗੱਲ ਰੱਖਣੀ ਚਾਹੀਦੀ ਆ ਵੀ ਸਾਡੇ ਕੋਲ ਕਿਹੜੀ ਗੱਲ ਆਈ ਆ, ਕੋਈ ਸੁਨੇਹਾ ਆਇਆ, ਸਰਕਾਰ ਦੀ ਕੋਈ ਪ੍ਰਪੋਜ਼ਲ ਆਈ ਆ, ਉਹ ਕੀ ਚਾਹੁੰਦੇ ਆ। ਤੁਸੀਂ ਸਟੇਜ 'ਤੇ ਤਾਂ ਬੋਲਤਾ ਪਰ ਮੈਂ ਆਗੂਆਂ ਨਾਲ ਜਦੋਂ ਗੱਲ ਕੀਤੀ ਉਹ ਕਹਿੰਦੇ ਵੀ ਨਹੀਂ ਕੋਈ ਮੀਟਿੰਗ ਦੇ ਵਿੱਚ ਇਸ ਦੇ ਉੱਤੇ ਕੋਈ ਚਰਚਾ ਨਹੀਂ ਹੋਈ, ਕੋਈ ਏਜੰਡੇ ਦੇ ਵਿੱਚ ਗੱਲ ਨਹੀਂ ਆਈ ਕਿ ਸਰਕਾਰ ਦਾ ਕੋਈ ਸੁਨੇਹਾ ਆਇਆ ਹੋਵੇ ਕਾਨੂੰਨ ਰੱਦ ਦੇ ਲਈ। ਤਾਂ ਜੇ ਤੁਹਾਡੇ ਕੋਲ ਕੋਈ ਕਿਸੇ ਪ੍ਰਕਾਰ ਦੀ ਖਬਰ ਆ, ਮੈਂ ਦੋਨੋਂ ਆਗੂਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਲੋਕਾਂ ਨੂੰ ਵੀ ਦੱਸੋ। ਚਲੋ ਨਹੀਂ ਲੋਕਾਂ ਨੂੰ ਹਲੇ ਗੱਲ ਦੱਸਣੀ, ਤੁਸੀਂ ਮੀਟਿੰਗ ਦੇ ਵਿੱਚ ਜ਼ਰੂਰ ਵਿਚਾਰੋ, ਜਿਹੜੀ ਤੁਹਾਡੀ 32 ਜਥੇਬੰਦੀਆਂ ਦੀ ਮੀਟਿੰਗ ਹੁੰਦੀ ਹੈ ਜਾਂ ਸਾਰੇ ਸਾਂਝੇ ਸੰਯੁਕਤ ਮੋਰਚੇ ਦੀ ਮੀਟਿੰਗ ਹੁੰਦੀ ਹੈ, ਤਾਂ ਉਹਦੇ ਵਿੱਚ ਗੱਲਾਂ ਜ਼ਰੂਰ ਵਿਚਾਰਨੀਆਂ ਚਾਹੀਦੀਆਂ ਨੇ। ਤੀਜੀ ਗੱਲ ਦੇਖੋ, ਸਰਕਾਰ ਦੀ ਇਹਦੇ ਪਿੱਛੇ ਬਹੁਤ ਵੱਡੀ ਇੱਕ ਸਾਜਿਸ਼ ਚਾਲ ਹੋ ਸਕਦੀ ਆ ਕਿ ਇਹ ਅਫਵਾਹ ਦਾ ਜਿਹੜਾ ਦੌਰ ਪੂਰਾ ਚਲਾ ਦਿਓ, ਇਹ ਗੱਲ ਫੈਲਾ ਦਿਓ ਲੋਕਾਂ ਦੇ ਵਿੱਚ ਕਿ ਸਰਕਾਰ ਤਿਆਰ ਹੋ ਗਈ, ਸਰਕਾਰ ਮੰਨ ਗਈ, ਲੋਕ ਨੇ ਜਿਹੜੇ ਉਹ ਮੈਦਾਨ ਦੇ ਵਿੱਚੋਂ ਢਿੱਲੇ ਹੋ ਜਾਣ, ਲੋਕ ਅਵੇਸਲੇ ਹੋ ਜਾਣ, ਲੋਕ ਪਛਾਂਹ ਹਟ ਜਾਣ। ਸੋ ਇਸ ਲਈ ਸਾਡਾ ਫਰਜ਼ ਇਹ ਬਣਦਾ ਕਿ ਲੜਾਈ ਆ ਜਿਹੜੀ ਉਦੋਂ ਜਿੱਤੀ ਜਾਂਦੀ ਆ ਜਦੋਂ ਅਸੀਂ ਮੈਦਾਨ ਦੇ ਵਿੱਚ ਮਜ਼ਬੂਤ ਹੁੰਦੇ ਹਾਂ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਅਸੀਂ ਮਜ਼ਬੂਤ ਹੋਵਾਂਗੇ, ਉਦੋਂ ਹੀ ਸਾਡੀ ਕੋਈ ਬੰਦਾ ਬੈਠ ਕੇ ਟੇਬਲ ਦੇ ਉੱਤੇ ਗੱਲਬਾਤ ਦੇ ਵਿੱਚ ਸਾਡੀ ਗੱਲ ਮੰਨੂਗਾ। ਜੇ ਅਸੀਂ ਮੈਦਾਨ ਦੇ ਵਿੱਚ ਕਮਜ਼ੋਰ ਹੈ, ਉਹਨਾਂ ਨੂੰ ਲੱਗਦਾ ਕਿ ਸਾਡੀ ਹਾਲਤ ਨੇ ਹਾਲਾਤ ਹੈ ਜਿਹੜੇ ਸਾਡੇ ਜਾਂ ਜਿਹੜੀ ਸਾਡੀ ਹਾਲਤ ਹੈ ਉਹਨਾਂ ਦੇ ਬਰਾਬਰ ਲੜਨ ਜੋਗੀ ਨਹੀਂ ਹੈ, ਉਹ ਸਾਡੀ ਗੱਲ ਕਦੇ ਨਹੀਂ ਮੰਨਣਗੇ। ਸਾਨੂੰ ਇਸ ਗੱਲੋਂ ਬਹੁਤ ਚੰਗੀ ਤਰ੍ਹਾਂ ਮੈਂ ਕਿਸਾਨ ਆਗੂਆਂ ਨੂੰ ਕਹਿਣਾ ਚਾਹੁੰਦਾ, ਸੰਯੁਕਤ ਮੋਰਚੇ ਨੂੰ ਕਹਿਣਾ ਚਾਹੁੰਦਾ, ਸੁਚੇਤ ਰਹਿਣ ਦੀ ਲੋੜ ਆ। ਸਰਕਾਰਾਂ ਨੇ ਅੱਗੇ ਬੜੇ ਸਮਝੌਤੇ ਕੀਤੇ, ਇੱਥੇ ਰਾਜੀਵ ਲੌਂਗੋਵਾਲ ਸਮਝੌਤਾ ਵੀ ਹੋਇਆ, ਇੱਥੇ ਹੋਰ ਸਮਝੌਤੇ ਵੀ ਹੋਏ। ਸਰਕਾਰਾਂ ਸਮਝੌਤਿਆਂ ਤੋਂ ਪਿੱਛੇ ਭੱਜ ਜਾਂਦੀਆਂ ਨੇ, ਸਰਕਾਰਾਂ ਪਿੱਛੇ ਹਟ ਜਾਂਦੀਆਂ ਨੇ, ਕਿਉਂਕਿ ਬਰਾਬਰ ਸਾਨੂੰ ਮੈਦਾਨ ਦੇ ਵਿੱਚ ਬਰਾਬਰ ਦੀ ਆਪਣੀ ਮੈਦਾਨ ਦੇ ਵਿੱਚ ਜਿਹੜੀ ਸਾਡੀ ਤਾਕਤ ਹੈ ਉਹ ਬਣਾ ਕੇ ਰੱਖਣੀ ਪੈਣੀ ਹੈ। ਉਹ ਇਹ ਨਾ ਹੋਵੇ ਕਿ ਅਸੀਂ ਇੱਧਰੋਂ ਢਿੱਲੇ ਹੋ ਜਾਈਏ, ਵੇਸਲੇ ਹੋ ਜਾਈਏ, ਵੀ ਸਰਕਾਰ ਗੱਲ ਚਲਾਉਂਦੀ ਹੈ ਗੱਲ ਚਲਾਉਂਦੀ ਹੈ, ਅਤੇ ਇੱਧਰੋਂ ਅਸੀਂ ਜਮ੍ਹਾਂ ਕਮਜ਼ੋਰ ਹੋ ਜਾਈਏ ਅਤੇ ਸਰਕਾਰ ਪਛਾਂਹ ਹਟ ਜਾਏ, ਫਿਰ ਸਾਡੇ ਪੱਲੇ ਕੱਖ ਨਹੀਂ ਰਹਿਣਾ। ਇਹ ਗੱਲ ਯਾਦ ਰੱਖਿਓ, ਇੱਧਰੋਂ ਪੂਰੀ ਤਾਕਤ ਝੋਕ ਕੇ ਰੱਖਣੀ ਆ, ਇੱਧਰੋਂ ਨਾ ਢਿੱਲੇ ਪੈ ਜਾਓ। ਹੁਣ ਸਾਡੀ ਲੋੜ ਆ, ਮੈਂ ਪੰਜਾਬ ਦੇ, ਹਰਿਆਣੇ ਦੇ, ਯੂਪੀ ਦੇ ਲੋਕਾਂ ਨੂੰ ਅਪੀਲ ਕਰਦਾ, 26 ਨਵੰਬਰ ਆਉਣ ਵਾਲਾ, 26 ਨਵੰਬਰ ਨੂੰ ਆਪਾਂ ਦਿੱਲੀ ਨੂੰ ਚਾਲੇ ਪਾਏ ਸੀ, ਸਾਲ ਹੋ ਜਾਣਾ, ਤਿਆਰ ਹੋ ਜਾਓ, ਤਿਆਰ ਹੋ ਜਾਓ। ਉਸੇ ਦਿਨ ਦੇ ਉੱਤੇ 26 ਨਵੰਬਰ ਦੇ ਉੱਤੇ ਮੈਂ ਕਿਸਾਨ ਆਗੂਆਂ ਨੂੰ ਵੀ ਕਹਿਣਾ, ਸੰਯੁਕਤ ਮੋਰਚੇ ਨੂੰ ਵੀ ਕਹਿਣਾ ਕਿ ਭਾਈ ਕੋਈ ਢੁੱਕਵਾਂ ਪ੍ਰੋਗਰਾਮ ਦਿਓ ਅੱਗੇ ਵਧਣ ਦਾ, ਅੱਗੇ ਵਧਣ ਦਾ ਕੋਈ ਪ੍ਰੋਗਰਾਮ ਦਿਓ, ਢਿੱਲੇ ਨਾ ਪਾਓ, ਆਪਣੀ ਢਿੱਲ ਆਪਣੀ ਪੋਲ ਨਾ ਦਿਖਾਓ ਸਰਕਾਰ ਨੂੰ, ਤਕੜਾ ਕੋਈ ਪ੍ਰੋਗਰਾਮ ਦਿਓ। ਅੱਜ ਹੀ ਲੀਕੋ ਐਲਾਨ ਕਰੋ ਕਿ ਭਾਈ 26 ਨਵੰਬਰ ਆਉਣ ਵਾਲਾ, ਸਾਲ ਹੋ ਜਾਣਾ, ਅੱਗੇ ਵਧਾਂਗੇ। ਅਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਅਤੇ ਮੈਂ ਆਗੂਆਂ ਨੂੰ ਵੀ ਜਾ ਕੇ ਅਪੀਲ ਕਰੂੰਗਾ, ਮਿਲ ਕੇ ਗੱਲ ਕਰੂੰਗਾ ਵੀ ਭਾਈ ਹੁਣ ਕੋਈ ਦੇਣਾ ਪੈਣਾ ਪਰ ਹੁਣ ਗੱਲ ਨਹੀਂ ਬਣਨੀ, ਹੁਣ ਬੜਾ ਸਮਾਂ ਹੋ ਗਿਆ ਸਾਨੂੰ ਬੈਠਿਆਂ ਨੂੰ, ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਹੁਣ ਅੱਗੇ ਵਧਣਾ ਪੈਣਾ। ਠੀਕ ਆ, ਝੋਨੇ ਵੱਢ ਲਓ, ਨਰਮੇ ਚੁਗ ਲਓ, ਕਣਕਾਂ ਬੀਜ ਲਓ, ਆਲੂ ਬੀਜ ਲਓ, 26 ਨਵੰਬਰ ਤੱਕ ਆਪਾਂ ਵਿਹਲੇ ਹੋ ਜਾਣੇ ਹਾਂ। ਹਾਲੇ ਦਿਨ ਤੁਹਾਡੇ ਕੋਲ ਮੈਨੂੰ ਲੱਗਦਾ ਕਿ ਹੈਗੇ ਆ, 27-28 ਦਿਨ ਆਪਣੇ ਕੋਲ ਬਚਦੇ ਆ, ਉਦੋਂ ਨੂੰ ਆਪਾਂ ਵਿਹਲੇ ਹੋ ਜਾਣਾ। ਅਤੇ ਮੇਰਾ ਵੀਰ ਉਦੋਂ ਨੂੰ ਤਿਆਰੀ ਕਰਕੇ ਰੱਖਿਓ ਪੂਰੀ, ਅਤੇ ਮੈਂ ਕਿਸਾਨ ਆਗੂਆਂ ਨੂੰ ਕਹਿੰਦਾ ਹੁਣ ਸਖ਼ਤ ਫੈਸਲਾ ਲਓ ਬਈ, ਹੁਣ ਬਾਹਲਾ ਲੰਬਾ ਸਮਾਂ ਨਿਰਾਸ਼ਤਾ ਵੀ ਚਲੀ ਗਈ ਹੈ, ਸਾਡੇ 'ਚ ਖੜੋਤ ਵੀ ਆਈ ਹੋਈ, ਬਹੁਤ ਲੰਬੇ ਸਮੇਂ ਦੀ ਖੜੋਤ ਆ ਗਈ ਆ। ਅਤੇ ਫਿਰ ਮੈਂ ਕਹਿੰਦਾ ਸਾਡੇ ਜਿਹੜੇ ਕਿਸਾਨ ਆਗੂ ਆ ਦੋ, ਇਹਨਾਂ ਨੂੰ ਇਹ ਦੱਸ ਦੇਣੀ ਚਾਹੀਦੀ ਹੈ ਗੱਲ ਸੰਯੁਕਤ ਮੋਰਚੇ ਦੇ ਵਿੱਚ ਲੋਕਾਂ ਨੂੰ ਵੀ ਭਾਈ ਸਰਕਾਰ ਕੀ ਚਾਲ ਚੱਲ ਰਹੀ ਆ। ਸਰਕਾਰ ਤੁਹਾਨੂੰ ਭੁਲੇਚੇ 'ਚ ਲਊਗੀ, ਯਾਦ ਰੱਖਿਓ, ਸੁਚੇਤ ਰਹੋ, ਚੁਕੰਨੇ ਰਹੋ। ਤੁਹਾਨੂੰ ਕੀ ਲੱਗਦਾ ਸਰਕਾਰਾਂ ਏਜੰਸੀਆਂ ਜਿਹੜੀਆਂ ਬੈਠੀਆਂ ਨੇ, ਜਿਹਨਾਂ ਦੇ ਐਡੇ ਐਡੇ ਦਿਮਾਗ ਨੇ ਕੰਮ ਕਰਦੇ ਨੇ, ਉਹ ਤੁਹਾਨੂੰ ਕੀ ਲੱਗਦਾ ਵੀ ਕੋਈ ਚਾਲ ਨਹੀਂ ਚੱਲਣਗੇ? ਉਹ ਚੱਲਣਗੇ ਚਾਲ।
ਸੋ ਇਸ ਕਰਕੇ ਆਓ 26 ਨਵੰਬਰ ਨੂੰ ਕੋਈ ਵਧੀਆ ਠੋਸ ਕੋਈ ਢੁੱਕਵਾਂ ਜਿਹਦੇ ਨਾਲ ਸਰਕਾਰ ਨੂੰ ਸੇਕ ਵੀ ਲੱਗੇ, ਸਰਕਾਰ ਗੋਡਿਆਂ ਭਾਰ ਵੀ ਆਵੇ, ਪਤਾ ਲੱਗੇ ਵੀ ਹਾਂ ਲੋਕ ਨਾ ਥੱਕੇ ਆ ਨਾ ਹੰਭੇ ਹੈ ਨਾ ਨਿਰਾਸ਼ ਹੋਏ ਨਾ ਟੁੱਟੇ ਆ ਲੋਕ, ਉਦੋਂ ਲੱਖਾਂ ਦੀ ਗਿਣਤੀ ਦੇ ਵਿੱਚ ਜ਼ਿਆਦਾ ਵੱਧ ਚੜ੍ਹ ਕੇ ਲੋਕ ਆਉਣਗੇ, ਕਿਉਂਕਿ ਲੋਕਾਂ ਨੇ ਦਿਖਾਤਾ ਕਿ ਮੁਜ਼ੱਫਰਨਗਰ 'ਚ 5-7 ਲੱਖ ਬੰਦੇ ਦਾ ਇਕੱਠ ਹੋ ਸਕਦਾ, ਕਰਨਾਲ ਦੇ ਵਿੱਚ 2-3 ਲੱਖ ਬੰਦੇ ਦਾ ਇਕੱਠ ਹੋ ਸਕਦਾ, ਤਾਂ ਲੋਕ ਅੱਜ ਵੀ ਪਿੱਛੇ ਨਹੀਂ ਹਟਣਗੇ, ਲੋਕ ਲੜਨ ਮਰਨ ਲਈ ਤਿਆਰ ਬੈਠੇ ਆ, ਲੋਕ ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ, ਲੋਕ ਪਿੱਛੇ ਨਹੀਂ ਹਟਣਗੇ। ਤੁਸੀਂ ਇੱਕ ਸੱਦਾ ਤਾਂ ਦਿਓ ਯਾਰ, ਇੱਕ ਆਵਾਜ਼ ਤਾਂ ਮਾਰੋ, ਕੋਈ ਐਸਾ ਪ੍ਰੋਗਰਾਮ ਤਾਂ ਦਿਓ ਵੀ ਆ ਜਾਓ ਭਾਈ ਅਸੀਂ 19 ਤਰੀਕ ਨੂੰ ਆਹ ਪ੍ਰੋਗਰਾਮ ਰੱਖਤਾ ਅਤੇ ਆਓ, ਫਿਰ ਦੇਖੋ ਲੋਕ ਪੈਰ ਜੁੱਤੀ ਨਹੀਂ ਪਾਉਣਗੇ। ਸੋ ਆ ਜਾਓ, ਕੋਈ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਇਹ ਬਣਿਆ, ਬਾਰਡਰ ਕਿਉਂ ਖੁਲਾਇਆ ਗਿਆ, ਮੈਂ ਫਿਰ ਕਹਿੰਦਾ ਇਹਦੇ ਉੱਤੇ ਸਪਸ਼ਟੀਕਰਨ ਜ਼ਰੂਰ ਅੱਗੋਂ ਨੂੰ ਦੇਣਾ ਚਾਹੀਦਾ, ਕਿਉਂ ਖੁਲਾਇਆ ਗਿਆ, ਕਿਉਂ ਖੋਲ੍ਹਿਆ ਗਿਆ। ਠੀਕ ਹੈ, ਸੁਪਰੀਮ ਕੋਰਟ ਦਾ ਕੋਈ ਫੈਸਲਾ ਆਉਂਦਾ, ਆਪਾਂ ਇਹ ਥੋੜ੍ਹੀ ਆ ਵੀ ਸੁਪਰੀਮ ਕੋਰਟ ਦਾ ਕੱਲ੍ਹ ਨੂੰ ਕਹਿ ਦੇਈਏ ਉੱਥੇ ਉੱਠ ਕੇ ਘਰੋਂ ਤੁਰ ਜਾਓ, ਕੋਈ ਕਾਨੂੰਨ ਨਹੀਂ ਰੱਦ ਹੁੰਦੇ, ਫਿਰ ਕੀ ਕਰੋਗੇ, ਸੁਪਰੀਮ ਕੋਰਟਾਂ ਕਿਹਦੀਆਂ ਨੇ, ਇਹ ਵੀ ਆਪਾਂ ਨੂੰ ਪਤਾ। ਸੋ ਆਪਾਂ ਇੰਨਾ ਇੰਨੇ ਪੈਰ ਆਪਾਂ ਪਛਾਣ ਨਾ ਪੱਟੋ, ਆਪਾਂ ਪਿੱਛੇ ਨਾ ਹਟੋ, ਆਪਣੇ ਜਿਹੜੇ ਵੀ ਆਪਣਾ ਪਹਿਲਾਂ ਬੈਠੇ ਆ ਉਹ ਤਾਂ ਡਟ ਕੇ ਬੈਠੋ, ਕੋਈ ਗੱਲ ਨਹੀਂ ਜੇ ਸੁਪਰੀਮ ਕੋਰਟ ਫੈਸਲਾ ਕਰਦੇ ਸਾਡੇ ਡਾਂਗਾ ਮਾਰਨ ਆ ਕੇ ਬੈਠਿਆਂ ਦੇ, ਚਲਾ ਦੇਣ ਜਿਹਨੇ ਗੋਲੀਆਂ ਚਲਾਉਣੀਆਂ ਸਾਨੂੰ, ਮਾਰ ਦੇਣ ਜਿਹਨੇ ਮਾਰਨ ਆ ਕੇ, ਠਾ ਦੇਣ ਫਿਰ ਜੇ ਐਂ ਠਾਉਣੇ ਆ ਸਰਕਾਰ ਨੇ ਤਾਂ, ਸਰਕਾਰ ਕੋਲ ਬਹੁਤ ਵੱਡੀ ਤਾਕਤ ਹੈ, ਫੌਜਾਂ ਉਹਨਾਂ ਕੋਲ ਆ, ਪੁਲਿਸ ਉਹਨਾਂ ਕੋਲ ਆ, ਪ੍ਰਬੰਧ ਉਹਨਾਂ ਕੋਲ ਆ, ਮਸ਼ੀਨਰੀ ਉਹਨਾਂ ਕੋਲ ਆ, ਬਹੁਤ ਵੱਡੀ ਤਾਕਤ ਆ ਸਰਕਾਰ, ਜੇ ਫਿਰ ਐਂ ਠਾਉਣਾ ਤਾਂ ਮਾਰ ਕੇ ਠਾ ਦੇ। ਇਸ ਕਰਕੇ ਮੇਰਾ ਵੀਰ ਆਗੂਆਂ ਨੂੰ ਵਾਰ ਵਾਰ ਗੁਜ਼ਾਰਸ਼ਾਂ ਕਰਦਾ, ਬੇਨਤੀ ਕਰਦਾ, ਕਈ ਵਾਰ ਜਦੋਂ ਅਸੀਂ ਬੋਲਦੇ ਹਾਂ, ਦੇਖੋ ਤੁਹਾਨੂੰ ਸਲਾਹ ਦੇਣਾ, ਤੁਹਾਡੀ ਸਾਰਥਕ ਆਲੋਚਨਾ ਕਰਨਾ ਫਰਜ਼ ਆ, ਸਮੇਂ ਸਮੇਂ 'ਤੇ ਜੋ ਲੋਕਾਂ ਦੀ ਆਵਾਜ਼ ਹੈ ਉਹ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਹੈ। ਛੱਬੀ ਨੂੰ ਕੋਈ ਵਧੀਆ ਪ੍ਰੋਗਰਾਮ ਦੇ ਕੇ ਅਤੇ ਲੋਕਾਂ ਨੂੰ ਮਾਰੋ ਆਵਾਜ਼, ਅਤੇ ਲੋਕ ਆਉਣਗੇ, ਲੋਕ ਪਿੱਛੇ ਨਹੀਂ ਹਟਦੇ। ਪਰ ਤੁਸੀਂ ਹੁਣ ਆਪਣਾ ਇਹ ਫੈਸਲਾ ਕਰੋ ਕਿ ਤੁਸੀਂ ਕੀ ਕਰਨਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।